ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਸੰਘੇੜਾ। ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਇਸ ਵਾਰ ਹੋਵੇਗੀ ਸਰੀ ਵਿੱਚ ਖਾਲਸਾ ਪਰੇਡ। ਕੈਨੇਡਾ ਵਿੱਚ ਸ਼ੁਰੂ ਹੋਇਆ ਸਿੱਖ ਹੈਰੀਟੇਜ ਮੰਥ। ਕੈਨੇਡਾ ਨੂੰ ਮਿਲ ਸਕਦਾ ਹੈ ਚੰਦ ਤੇ ਜਾਣ ਦਾ ਮੌਕਾ। ਪ੍ਰਧਾਨ ਮੰਤਰੀ ਨੇ ਸਾਂਝੀ ਕੀਤੀ ਇਸ ਦੀ ਜਾਣਕਾਰੀ। ਹੈਲਥ ਵਰਕਰਾਂ ਬਾਰੇ ਐਨਡੀਪੀ ਦਾ ਬਿਆਨ। ਮੈਂਬਰ ਪਾਰਲੀਮੈਂਟ ਨੇ ਰੱਖਿਆ ਆਪਣਾ ਪੱਖ। ਟਰੂਡੋ ਨੇ ਸਾਂਝੀ ਕੀਤੀ ਚੰਗੀ ਖਬਰ। ਗ੍ਰੋਸਰੀ ਬਾਰੇ ਦੱਸੀ ਗੱਲ। ਇਸ ਵਾਰ ਖਾਲਸਾ ਪਰੇਡ ਸਰੀ ਦੇ ਵਿੱਚ ਹੋਵੇਗੀ। ਖਾਲਸਾ ਪਰੇਡ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਸਾਹਮਣੇ ਆਈ ਹੈ। ਦੱਸਦੀ ਹੈ ਕਿ ਕੈਨੇਡਾ ਵਿੱਚ ਸਿੱਖ ਹੈਰੀਟੇਜ ਮੰਥ ਦੀ ਸ਼ੁਰੂਆਤ ਹੋ ਚੁੱਕੀ ਹੈ। ਸਭ ਤੋਂ ਪਹਿਲਾਂ ਸਿੱਖ ਹੈਰੀਟੇਜ ਮੰਥ ਦੀ ਸ਼ੁਰੂਆਤ ਓਨਟਾਰੀਓ ਵਿੱਚ ਕੀਤੀ ਗਈ ਸੀ। ਇਸ ਤੋਂ ਬਾਅਦ ਕਿਸ ਤਰ੍ਹਾਂ ਬਾਕੀ ਜਗ੍ਹਾ ਦੇ ਉੱਪਰ ਉਪਰਾਲਾ ਹੋਇਆ ਤੇ ਕੈਨੇਡਾ ਵਿੱਚ ਇਸ ਨੂੰ ਕਿਵੇਂ ਮਾਨਤਾ ਮਿਲੀ, ਤੁਹਾਨੂੰ ਦੱਸਾਂਗੇ ਇਸ ਖਬਰ ਵਿੱਚ। ਕੈਨੇਡਾ ਵਿੱਚ ਸਿੱਖ ਹੈਰੀਟੇਜ ਮੰਥ ਦੀ ਸ਼ੁਰੂਆਤ ਹੋ ਚੁੱਕੀ ਹੈ। ਕੈਨੇਡਾ ਅੰਦਰ ਅਪ੍ਰੈਲ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਦੇ ਤੌਰ ਤੇ ਮਨਾਇਆ ਜਾਂਦਾ ਹੈ। ਪੂਰੇ ਮਹੀਨੇ ਦੌਰਾਨ ਵੱਖ-ਵੱਖ ਸ਼ਹਿਰਾਂ ਵਿੱਚ ਸਿੱਖ ਇਤਿਹਾਸ ਨੂੰ ਲੈ ਕੇ ਸਮਾਗਮ ਹੋਣਗੇ। ਦੱਸ ਦਈਏ ਕਿ ਕੈਨੇਡਾ ਵਿੱਚ ਸਿੱਖ ਹੈਰੀਟੇਜ ਮੰਥ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਓਨਟਾਰੀਓ ਪ੍ਰੋਵਿੰਸ ਵਿੱਚ ਹੋਈ। ਮੌਜੂਦਾ ਐਨਡੀਪੀ ਲੀਡਰ ਜਗਮੀਤ ਸਿੰਘ, ਜੋ ਕਿ ਸਾਲ 2013 ਦੌਰਾਨ ਓਨਟਾਰੀਓ ਪ੍ਰੋਵਿੰਸ ਵਿੱਚ ਐਮਪੀਪੀ ਸਨ, ਉਨ੍ਹਾਂ ਵੱਲੋਂ ਅਪ੍ਰੈਲ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਵਜੋਂ ਮਨਾਉਣ ਵਾਸਤੇ ਮਤਾ ਲਿਆਂਦਾ ਗਿਆ। ਇਸ ਮਤੇ ਦੇ ਪਾਸ ਹੋਣ ਨਾਲ ਓਨਟਾਰੀਓ ਕੈਨੇਡਾ ਵਿੱਚ ਸਿੱਖ ਹੈਰੀਟੇਜ ਮੰਥ ਨੂੰ ਮਨਾਉਣ ਵਾਲਾ ਪਹਿਲਾ ਪ੍ਰੋਵਿੰਸ ਬਣ ਗਿਆ। ਸਰੀ ਤੋਂ ਪੰਜਾਬੀ ਮੂਲ ਦੇ ਮੈਂਬਰ ਪਾਰਲੀਮੈਂਟ ਸੁਖ ਧਾਲੀਵਾਲ ਵੱਲੋਂ ਅਪ੍ਰੈਲ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਵਜੋਂ ਮਨਾਏ ਜਾਣ ਲਈ ਹਾਊਸ ਆਫ ਕਾਮਨਸ ਵਿੱਚ ਵੀ ਇੱਕ ਮਤਾ ਲਿਆਂਦਾ ਗਿਆ ਤੇ ਸਾਲ 2018 ਦੌਰਾਨ ਇਸ ਮਤੇ ਨੂੰ ਪਾਸ ਕਰ ਦਿੱਤਾ ਗਿਆ। ਕੈਨੇਡੀਅਨ ਸਰਕਾਰ ਵੱਲੋਂ 30 ਅਪ੍ਰੈਲ 2019 ਨੂੰ ਅਪ੍ਰੈਲ ਮਹੀਨੇ ਨੂੰ ਸਿੱਖ ਹੈਰੀਟੇਜ ਮੰਥ ਵਜੋਂ ਮਾਨਤਾ ਦਿੱਤੀ ਗਈ। ਰਾਇਲ ਬ੍ਰਿਟਿਸ਼ ਕੋਲੰਬੀਆ ਮਿਊਜ਼ੀਅਮ ਵੱਲੋਂ ਵਿਕਟੋਰੀਆ ਵਿੱਚ ਸਿੱਖ ਇਤਿਹਾਸ ਬਾਰੇ ਇੱਕ ਪ੍ਰਦਰਸ਼ਨੀ ਲਗਾਈ ਗਈ, ਜਿਸ ਵਿੱਚ ਭਾਈਚਾਰੇ ਦੇ ਵਿਅਕਤੀਆਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ। ਇਸ ਅੰਦਰ ਸਿੱਖ ਧਰਮ, ਇਤਿਹਾਸ ਅਤੇ ਗੱਤਕਾ ਆਦਿ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਮੈਨੀਟੋਬਾ ਦੀ ਲੈਜਿਸਲੇਚਰ ਵਿੱਚ ਸਿੱਖ ਹੈਰੀਟੇਜ ਮੰਥ ਦੀ ਸ਼ੁਰੂਆਤ ਮੌਕੇ ਅਰਦਾਸ ਹੋਈ। ਬਰੈਂਪਟਨ ਦੇ ਸਿਟੀ ਹਾਲ ਵਿੱਚ ਸਿੱਖ ਹੈਰੀਟੇਜ ਮੰਥ ਨੂੰ ਮਨਾਉਂਦਿਆਂ ਖਾਲਸਾਈ ਝੰਡਾ ਲਹਿਰਾਇਆ ਗਿਆ। ਇਸ ਮੌਕੇ ਤੇ ਸ਼ਹਿਰ ਦੇ ਮੇਅਰ ਪੈਟਰਿਕ ਬਰਾਊਨ, ਕੌਂਸਲਰ ਮੈਂਬਰ ਅਤੇ ਐਮਪੀਪੀ ਹਾਜ਼ਰ ਸਨ। ਦੱਸ ਦਈਏ ਕਿ ਅਪ੍ਰੈਲ ਮਹੀਨੇ ਦੀ ਸਿੱਖ ਧਰਮ ਵਿੱਚ ਖਾਸ ਮਹੱਤਤਾ ਹੈ। 13 ਅਪ੍ਰੈਲ 1699 ਨੂੰ ਅਨੰਦਪੁਰ ਸਾਹਿਬ ਵਿਖੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਸਿੱਖ ਇਤਿਹਾਸ ਵਿੱਚ ਇਸ ਦਿਨ ਨੂੰ ਖਾਲਸੇ ਦੇ ਜਨਮ ਦਿਹਾੜੇ ਵਜੋਂ ਮਨਾਇਆ ਜਾਂਦਾ ਹੈ। ਸਿੱਖ ਹੈਰੀਟੇਜ ਮੰਥ ਨੂੰ ਲੈ ਕੇ ਬਰੈਂਪਟਨ ਵਿੱਚ ਕੁਝ ਲਾਇਬ੍ਰੇਰੀਜ਼ ਅੰਦਰ ਸਿੱਖ ਇਤਿਹਾਸ ਸੰਬੰਧੀ ਪ੍ਰਦਰਸ਼ਨੀਆਂ ਹੋਣਗੀਆਂ। ਸਿਟੀ ਆਫ ਸਰੀ ਵੱਲੋਂ 26 ਅਪ੍ਰੈਲ ਨੂੰ ਸਿੱਖ ਇਤਿਹਾਸ ਅਤੇ ਵਿਸਾਖੀ ਬਾਰੇ ਕਰਵਾਏ ਜਾ ਰਹੇ ਵਰਚੁਅਲ ਸਮਾਗਮ ਦੌਰਾਨ ਸਿੱਖ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਸਰੀ ਸ਼ਹਿਰ ਵਿੱਚ ਵਿਸਾਖੀ ਦੇ ਮੌਕੇ ਤੇ ਹੋਣ ਵਾਲੀ ਖਾਲਸਾ ਪਰੇਡ ਇਸ ਵਾਰ 22 ਅਪ੍ਰੈਲ ਨੂੰ ਹੋਣ ਜਾ ਰਹੀ ਹੈ। ਕੋਵਿਡ ਪੈਂਡੈਮਿਕ ਦੇ ਚੱਲਦਿਆਂ ਖਾਲਸਾ ਪਰੇਡ ਨੂੰ ਲੰਘੇ 3 ਸਾਲ ਤੋਂ ਰੱਦ ਕੀਤਾ ਜਾ ਰਿਹਾ ਸੀ। ਇਸ ਨੂੰ ਲੈ ਕੇ ਸਿੱਖ ਭਾਈਚਾਰੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਪਰੇਡ ਨੂੰ 22 ਅਪ੍ਰੈਲ ਦੌਰਾਨ ਸਰੀ ਵਿੱਚ 85 ਐਵਨਿਊ ਸਥਿਤ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਤੋਂ ਸ਼ੁਰੂ ਕੀਤਾ ਜਾਵੇਗਾ। ਗੁਰਦੁਆਰੇ ਦੇ ਬੁਲਾਰੇ ਵੱਲੋਂ ਵੀ ਇਸ ਬਾਰੇ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਕੈਨੇਡੀਅਨ ਨੂੰ ਵੀ ਹੁਣ ਚੰਦ ਦੀ ਪਰਿਕਰਮਾ ਕਰਨ ਦਾ ਮੌਕਾ ਮਿਲੇਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਬਾਰੇ ਚੰਗੀ ਖਬਰ ਸਾਂਝੀ ਕੀਤੀ ਹੈ। ਦੱਸਦੀ ਹੈ ਕਿ ਨਾਸਾ ਵੱਲੋਂ ਮੂਨ ਮਿਸ਼ਨ ਦਾ ਐਲਾਨ ਕੀਤਾ ਗਿਆ, ਜਿਸ ਵਿੱਚ ਕੈਨੇਡੀਅਨ ਦਾ ਨਾਮ ਵੀ ਸਾਹਮਣੇ ਆਇਆ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਉਹਨਾਂ ਦੇ ਨਾਲ ਫੋਨ ਦੇ ਉੱਪਰ ਗੱਲ ਕਰਦੇ ਹੋਏ ਦਿਖਾਈ ਦਿੱਤੇ। ਹੁਣ ਕੈਨੇਡਾ ਨੂੰ ਵੀ ਚੰਦ ਤੇ ਜਾਣ ਦਾ ਮੌਕਾ ਮਿਲੇਗਾ। ਇਸ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਵੀ ਖਾਸ ਜਾਣਕਾਰੀ ਸਾਂਝੀ ਕੀਤੀ ਗਈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸੋਸ਼ਲ ਮੀਡੀਆ ਦੇ ਉੱਪਰ ਕੈਨੇਡੀਅਨਸ ਨਾਲ ਇੱਕ ਚੰਗੀ ਖਬਰ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਹੁਣ ਤੱਕ ਚੰਦ ਦੇ ਉੱਪਰ 24 ਜਾਣੇ ਗਏ ਤੇ ਇਹ ਸਾਰੇ ਹੀ ਅਮਰੀਕਨ ਸਨ, ਪਰ ਹੁਣ ਕੈਨੇਡੀਅਨਸ ਨੂੰ ਵੀ ਇੱਥੇ ਜਾਣ ਦਾ ਮੌਕਾ ਮਿਲੇਗਾ, ਕਿਉਂਕਿ ਕੈਨੇਡੀਅਨ ਸਪੇਸ ਏਜੰਸੀ ਦੇ ਜਰਮੀ ਦੀ ਚੋਣ ਮੂਨ ਮਿਸ਼ਨ ਵਾਸਤੇ ਕੀਤੀ ਗਈ ਹੈ, ਜੋ ਕਿ ਅਗਲੇ ਸਾਲ ਜਾਣ ਦੀ ਤਿਆਰੀ ਕਰ ਰਹੇ ਨੇ। ਕ੍ਰਿਊ ਦੇ ਜੋ ਨਾਮ ਸਾਹਮਣੇ ਆਏ, ਉਸ ਤੋਂ ਬਾਅਦ ਰਾਸ਼ਟਰਪਤੀ ਜੋ ਬਾਈਡਨ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਖੁਸ਼ੀ ਸਾਂਝੀ ਕਰਦੇ ਹੋਏ ਦਿਖਾਈ ਦਿੱਤੇ ਨੇ। Hello, Prime Minister. How are you today? I'm doing very well. I am just so excited to be talking to you right now. Congratulations on Artemis 2. It is such a big deal. Thank you so much. I really appreciate you taking the time to call. The fact that a Canadian will be the first non-American to go to the moon is a huge thing, and it's just so exciting that it be you, Jeremy. Yeah, no, I'm very honored. I'm definitely humbled, and I think you hit the nail on the head. We're well aware that
it's just circumstances that I'm here, but we know full well that this is the result of a lot of hard work from thousands of people, and really is a tribute to Canada and what we can accomplish. And then again, yesterday, you bet on us again, and we're really grateful and excited about that. And it's you put us back on the ice, and we have a lot more work to do. But that's what we thrive on. We love these challenges, and so this is super exciting. You bet on us, you bet on industry, and I'm completely convinced Canada won't let you down. It's not about that. It's about building the future, not just for Canadians, but for everyone. It was important to put in the investments in space in the budget. I mean, the budget was focused on helping Canadians with the things they need right now, but also building for that exciting future. And this is a part of it. You know, one of the things I've been enjoying geeking out on over the past little while has been explaining to people why this matters so much. ਹੈਲਥਕੇਅਰ ਵਰਕਰਾਂ ਦੀ ਸ਼ਾਰਟੇਜ ਨੂੰ ਧਿਆਨ ਵਿੱਚ ਰੱਖਦਿਆਂ ਐਨਡੀਪੀ ਮੈਂਬਰ ਪਾਰਲੀਮੈਂਟ ਦਾ ਇੱਕ ਬਿਆਨ ਸਾਹਮਣੇ ਹੈ, ਜਿਨ੍ਹਾਂ ਵੱਲੋਂ ਇਸ ਮੁੱਦੇ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ ਤੇ ਇਹ ਮੁੱਦਾ ਵੀ ਚੁੱਕਿਆ ਗਿਆ। ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਕਈ ਸਵਾਲਾਂ ਦਾ ਜਵਾਬ ਵੀ ਦਿੱਤਾ ਗਿਆ। ਹੈਲਥਕੇਅਰ ਵਰਕਰਾਂ ਦੀ ਸ਼ਾਰਟੇਜ ਨੂੰ ਲੈ ਕੇ ਐਨਡੀਪੀ ਮੈਂਬਰ ਪਾਰਲੀਮੈਂਟ ਬੋਲੇ ਹਨ। ਮੈਂਬਰ ਪਾਰਲੀਮੈਂਟ ਨਿੱਕੀ ਵੱਲੋਂ ਇਸ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ ਗਏ ਤੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਇਸ ਮੁੱਦੇ ਦੇ ਉੱਪਰ ਔਰਤਾਂ ਨੂੰ ਬੋਲਣਾ ਚਾਹੀਦਾ ਹੈ। So as we hear of the healthcare crisis across the country, the healthcare crisis on First Nations, and particularly remote First Nations, is acute. We are talking about a lack of service and support in a way that it's never been seen before. And so today what we are saying is that this is not the time for hollow commitments to reconciliation. This is the time for action to save lives. Lives like the 37-year-old woman in God's River, like the person in Shamattawa who are no longer here, whose kids carry on, whose community is still grieving. And we are here to call for an immediate response from government when it comes to the healthcare crisis, the humanitarian crisis that God's River, Shamattawa, and other remote fly-in First Nations are facing in northern Manitoba. Thank you, Egose, and we'd like to hear any questions you might have. To see a full complement of the nursing staff in our nursing stations, and plus to get a full-time doctor in our medical health centers, and that should be the priority to get everything done. And that that they say they have a nursing shortage nationally, but I think that's one of the things that we need to that should be a priority to get a full complement of the nurses, because we don't have we only have 2 nurses at the moment, and there's supposed to be 3, and then now that when there's only 1 nurse or even not at all, that's when they shut down the nursing station, and they almost had to to shut down the nurse station a couple of weeks ago, because there was only 1 nurse was going to leave the following day, and the nurse had to fly in from God's Lake Narrows, and they had to drive to the God's Lake Narrows, which is about 54 kilometers away on the ice road. ਗ੍ਰੋਸਰੀ ਰਿਬੇਟ ਦੇ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਗੱਲ ਕਰਦੇ ਹੋਏ ਦਿਖਾਈ ਦਿੱਤੇ। ਪਿਛਲੇ ਦਿਨੀ ਫੈਡਰਲ ਸਰਕਾਰ ਵੱਲੋਂ ਬਜਟ ਐਲਾਨ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਗ੍ਰੋਸਰੀ ਰਿਬੇਟ ਦਾ ਵੀ ਜ਼ਿਕਰ ਕੀਤਾ। ਹੁਣ ਇਸ ਬਾਰੇ ਪ੍ਰਧਾਨ ਮੰਤਰੀ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਮਹਿੰਗਾਈ ਨੂੰ ਕਾਬੂ ਕਰਨ ਤੇ ਗ੍ਰੋਸਰੀ ਦੀਆਂ ਕੀਮਤਾਂ ਨੂੰ ਘੱਟ ਕਰਨ ਸੰਬੰਧੀ ਸਰਕਾਰ ਵੱਲੋਂ ਜੋ ਕਦਮ ਚੁੱਕੇ ਜਾ ਰਹੇ ਨੇ, ਇਸ ਬਾਰੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਗੱਲ ਕਰਦੇ ਹੋਏ ਦਿਖਾਈ ਦਿੱਤੇ। ਉਹਨਾਂ ਨੇ ਨਵੀਂ ਗ੍ਰੋਸਰੀ ਰਿਬੇਟ ਦੇ ਬਾਰੇ ਅਪਡੇਟ ਜਾਰੀ ਕੀਤੀ ਹੈ, ਜਿੱਥੇ तमाम ਕੈਨੇਡੀਅਨਸ ਦੇ ਨਾਲ ਖੁਸ਼ੀ ਸਾਂਝੀ ਕੀਤੀ ਗਈ। Making life more affordable is one of the big priorities of the budget we released last week. The new grocery rebate is one example of the work we're doing to support people. We're there for families, students, and small businesses. For small businesses, we're lowering credit card transaction fees. For students, we're increasing federal student loans and grants, eliminating interest charges. For families and all Canadians, we also announced the dental care plan to make sure that everyone can afford to see a dentist. Our dental plan will provide dental coverage for uninsured Canadians with family incomes under $90,000 a year, and if you or your family makes under $70,000, costs will be fully covered. One of the great strengths that Canada has is that we can continue to be a place
that is positive about immigration. People around this country understand that welcoming people to our communities grows our economy, adds depth and richness to our lives, and builds a stronger future for us all. But a big part of that is predicated on people having confidence that we have a strong immigration system, that it's rigorously applied, that it actually is fair and responsible. And that's why we're continuing to move forward. We will continue to do more and more to welcome in people from around the world. But we're going to make sure that it's done in the right ways, appropriately, so people aren't putting themselves at risk by trying to cross borders illegally, where they're not giving money to criminals to help them come to a different country, but we're taking in people in a way that maximizes their chances of success. ਟੋਰਾਂਟੋ ਦੇ ਮੇਅਰ ਦੀ ਚੋਣ ਵਾਸਤੇ ਨਾਮਜ਼ਦਗੀਆਂ ਸ਼ੁਰੂ ਹੋ ਗਈਆਂ ਨੇ। 26 ਜੂਨ ਨੂੰ ਇੱਥੇ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਤੋਂ ਬਾਅਦ ਤੈਅ ਹੋਏਗਾ ਕਿ ਹੁਣ ਅਗਲਾ ਮੇਅਰ ਕੌਣ ਹੋਵੇਗਾ। ਦੱਸ ਦਈਏ ਕਿ ਸਾਬਕਾ ਮੇਅਰ ਜੌਨ ਟੋਰੀ ਵੱਲੋਂ ਆਪਣੇ ਅਹੁਦੇ ਨੂੰ ਛੱਡਣ ਦਾ ਐਲਾਨ ਕੀਤਾ ਗਿਆ ਕਿਉਂਕਿ ਉਹਨਾਂ ਨੇ ਆਪਣੇ ਸਟਾਫ ਮੈਂਬਰ ਦੇ ਨਾਲ ਸੰਬੰਧਾਂ ਦੀ ਗੱਲ ਕਬੂਲੀ ਸੀ। ਟੋਰਾਂਟੋ ਮੇਅਰ ਦੀਆਂ ਜ਼ਿਮਨੀ ਚੋਣਾਂ ਵਾਸਤੇ ਨਾਮਜ਼ਦਗੀਆਂ ਸ਼ੁਰੂ ਹੋ ਗਈਆਂ ਹਨ। ਦੱਸ ਦਈਏ ਕਿ ਇਹ ਚੋਣਾਂ 26 ਜੂਨ ਨੂੰ ਹੋਣ ਜਾ ਰਹੀਆਂ ਨੇ। ਟੋਰਾਂਟੋ ਮੇਅਰ ਦੇ ਅਹੁਦੇ ਦੀ ਦੌੜ ਵਿੱਚ ਸ਼ਾਮਿਲ ਹੋਣ ਵਾਲੇ ਉਮੀਦਵਾਰ ਰਸਮੀ ਤੌਰ ਤੇ ਆਪਣੀ ਉਮੀਦਵਾਰੀ ਦਰਜ ਕਰਵਾ ਸਕਣਗੇ, ਜਿਸ ਦਾ ਮਤਲਬ ਹੈ ਕਿ 26 ਜੂਨ ਨੂੰ ਹੋਣ ਵਾਲੀ ਟੋਰਾਂਟੋ ਮੇਅਰ ਦੀ ਜ਼ਿਮਨੀ ਚੋਣ ਵਾਸਤੇ ਨਾਮਜ਼ਦਗੀਆਂ ਸ਼ੁਰੂ ਹੋ ਗਈਆਂ ਨੇ। ਸਵੇਰੇ 8:30 ਤੋਂ ਨੋਮੀਨੇਸ਼ਨ ਪੀਰੀਅਡ ਸ਼ੁਰੂ ਹੋ ਗਿਆ ਤੇ 12 ਮਈ ਦੁਪਹਿਰ 2 ਵਜੇ ਤੱਕ ਇਹ ਇਸੇ ਤਰ੍ਹਾਂ ਜਾਰੀ ਰਹਿਣ ਵਾਲਾ ਹੈ। ਉਮੀਦਵਾਰ ਆਪਣੀ ਚੋਣ ਮੁਹਿੰਮ ਵਾਸਤੇ ਉਦੋਂ ਹੀ ਫੰਡ ਇਕੱਠਾ ਕਰ ਸਕਦੇ ਹਨ ਜਦੋਂ ਉਹ ਅਧਿਕਾਰਤ ਤੌਰ ਤੇ ਚੋਣ ਲੜਨ ਵਾਸਤੇ ਰਜਿਸਟਰ ਹੋਣ। ਦੱਸ ਦਈਏ ਕਿ ਫਰਵਰੀ ਮਹੀਨੇ ਵਿੱਚ ਜੌਨ ਟੋਰੀ ਨੇ ਆਪਣੇ ਸਟਾਫ ਦੀ ਇੱਕ ਔਰਤ ਦੇ ਨਾਲ ਸੰਬੰਧ ਹੋਣ ਦੀ ਗੱਲ ਕਬੂਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਟੋਰਾਂਟੋ ਦਾ ਮੇਅਰ ਬਣਨ ਦੀ ਦੌੜ ਵਿੱਚ ਸਿਟੀ ਕੌਂਸਲਰ ਜੋਸ਼ ਅਤੇ ਬ੍ਰੈਡਾ, ਸਾਬਕਾ ਪੁਲਿਸ ਚੀਫ ਮਾਰਕ, ਸਾਬਕਾ ਡਿਪਟੀ ਮੇਅਰ ਐਨਾ, ਸਾਬਕਾ ਸਿਟੀ ਕੌਂਸਲਰ ਉਮੀਦਵਾਰ ਹੋਣਗੇ। ਇਸ ਤੋਂ ਇਲਾਵਾ ਓਨਟਾਰੀਓ ਤੋਂ ਲਿਬਰਲ MP ਮਿਡਜ਼ੀ ਵੀ ਟੋਰਾਂਟੋ ਦੇ ਮੇਅਰ ਦੀ ਚੋਣ ਵਾਸਤੇ ਖੜੇ ਹੋਣ ਲਈ ਆਪਣੀ ਸੂਬਾਈ ਸੀਟ ਤੋਂ ਅਸਤੀਫਾ ਦੇਣ ਦੀ ਯੋਜਨਾ ਬਣਾ ਰਹੇ ਨੇ। ਦੱਸ ਦਈਏ ਕਿ ਇਹ ਜ਼ਿਮਨੀ ਚੋਣ ਅਜਿਹੇ ਸਮੇਂ ਹੋ ਰਹੀ ਹੈ ਜਦੋਂ ਸਿਟੀ ਆਫ ਟੋਰਾਂਟੋ ਕੋਵਿਡ ਪੈਂਡੈਮਿਕ ਤੋਂ ਬਾਅਦ $1.5 ਬਿਲੀਅਨ ਦੀ ਕਮੀ ਦਾ ਸਾਹਮਣਾ ਕਰ ਰਿਹਾ ਹੈ ਤੇ ਫੈਡਰਲ ਸੂਬਾਈ ਦੋਵੇਂ ਸਰਕਾਰਾਂ ਨੇ ਇਸ ਘਾਟੇ ਨੂੰ ਪੂਰਾ ਕਰਨ ਤੋਂ ਇਨਕਾਰ ਕਰ ਦਿੱਤਾ। ਡਿਪਟੀ ਮੇਅਰ ਜੋ ਕਿ ਟੋਰੀ ਤੋਂ ਬਾਅਦ ਇੰਟਰਿਮ ਮੇਅਰ ਹਨ, ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਸੂਬਾ ਜਾਂ ਫੈਡਰਲ ਸਰਕਾਰ ਤੋਂ ਵਾਧੂ ਮਦਦ ਨਹੀਂ ਮਿਲਦੀ ਤਾਂ ਅਗਲੇ ਮੇਅਰ ਨੂੰ ਕਈ ਸੇਵਾਵਾਂ ਵਿੱਚ ਕਟੌਤੀ ਕਰਨੀ ਪਵੇਗੀ। ਸਿਹਤ ਦੇ ਨਾਲ ਜੁੜਿਆ ਹੋਇਆ ਐਲਾਨ ਐਲਬਰਟਾ ਵਿੱਚ ਕੀਤਾ ਗਿਆ। ਸਿਹਤ ਮੰਤਰੀ ਵੱਲੋਂ ਇਸ ਬਾਰੇ ਅਪਡੇਟ ਜਾਰੀ ਕੀਤੀ ਗਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਨਾਲ ਕਿਸ ਨੂੰ ਫਾਇਦਾ ਹੋਵੇਗਾ। ਐਲਬਰਟਾ ਸਿਹਤ ਮੰਤਰੀ ਵੱਲੋਂ ਵੱਡਾ ਐਲਾਨ ਕੀਤਾ ਗਿਆ ਜੋ ਕਿ ਐਮਰਜੈਂਸੀ ਮੈਡੀਕਲ ਸਰਵਿਸਿਜ਼ ਦੇ ਨਾਲ ਜੁੜਿਆ ਹੋਇਆ ਸੀ। ਪੱਤਰਕਾਰਾਂ ਦੇ ਕਈ ਸਵਾਲਾਂ ਦਾ ਜਵਾਬ ਦਿੰਦੇ ਹੋਏ ਵੀ ਉਹ ਦਿਖਾਈ ਦਿੱਤੇ ਨੇ। ਕੈਲਗਰੀ ਦੇ ਵਿੱਚ ਮੌਜੂਦ ਉਹਨਾਂ ਵੱਲੋਂ ਕਿਹੜੇ ਵਿਚਾਰਾਂ ਦੀ ਸਾਂਝ ਪਾਈ ਗਈ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। I know this is a challenging time for our frontline workers. Emergency call volumes over the past 2 years have reached up to 30% above pre-pandemic levels. And I know this has taken a toll on you and EMS workers everywhere in our province. I understand you need to know more is being done to relieve some of the pressures you are facing. We have heard you loud and clear. You are tired and overextended and need to see change. And we owe you more than just our gratitude. We owe it to you and all Albertans to make things better. And we are taking steps towards that change. But there is much more to do. And I'm pleased to say that Budget 2023 will help us deliver on much needed solutions. We are investing more money than ever in emergency medical services and putting more resources on the front lines. Budget 2023 provides $196 million increase over the next 3 years to add more paramedics across the province and improve response times. This year alone, we are spending $740 million on the EMS operating budget. This works out to a 23% increase for EMS compared to last year. And that's on top of $15 million over 3 years to purchase new ambulances and upgrade equipment as part of a new AHS capital program. This new funding supports the solutions we need to increase the number of ambulances available so help can arrive sooner when Albertans call
911. We're adding more frontline paramedics, more dispatchers, and creating a dedicated system for non-emergency interfacility transfers. We started the EMS 811 Shared Response Program to free up paramedics to respond to more urgent calls. ਮੂਨ ਮਿਸ਼ਨ ਦੇ ਬਾਰੇ ਨਾਸਾ ਵੱਲੋਂ ਐਲਾਨ ਕੀਤਾ ਗਿਆ ਤੇ ਦੱਸਿਆ ਗਿਆ ਹੈ ਕਿ ਕ੍ਰਿਊ ਦੇ ਵਿੱਚ ਕਿਹਨਾਂ ਨੂੰ ਸ਼ਾਮਿਲ ਕੀਤਾ ਗਿਆ। ਕੈਨੇਡੀਅਨ ਨੂੰ ਵੀ ਕ੍ਰਿਊ ਦੇ ਵਿੱਚ ਸ਼ਾਮਿਲ ਕੀਤਾ ਗਿਆ, ਜਿਸ ਤੋਂ ਬਾਅਦ ਕੈਨੇਡਾ ਵਿੱਚ ਇਸ ਸੰਬੰਧੀ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਮੂਨ ਮਿਸ਼ਨ ਦੇ ਨਾਲ ਜੁੜਿਆ ਹੋਇਆ ਨਾਸਾ ਵੱਲੋਂ ਵੱਡਾ ਐਲਾਨ ਕੀਤਾ ਗਿਆ, ਜਿੱਥੇ ਉਹਨਾਂ ਨੇ ਦੱਸ ਦਿੱਤਾ ਹੈ ਕਿ ਮੂਨ ਮਿਸ਼ਨ ਵਾਸਤੇ ਉਹਨਾਂ ਦਾ ਕ੍ਰਿਊ ਕਿਹੜਾ ਹੋਵੇਗਾ। ਇਸ ਵਿੱਚ ਕੈਨੇਡੀਅਨ ਹੈਂਸਨ ਨੂੰ ਵੀ ਸ਼ਾਮਿਲ ਕੀਤਾ ਗਿਆ। ਨਾਸਾ ਵੱਲੋਂ ਇਸ ਬਾਰੇ ਹੋਰ ਕੀ ਡਿਟੇਲ ਦਿੱਤੀ ਗਈ, ਆਓ ਤੁਹਾਨੂੰ ਸੁਣਾਉਂਦੇ ਹਾਂ। This past December, we witnessed history as the Orion capsule journeyed on a 1.4 million mile journey around the moon and back. And the excitement continues as we prepare for Artemis 2 for the first time with crew. We've made many giant leaps in the past 60 years, fulfilling President Kennedy's goal of landing a person on the moon. And today, proud to have for the first time a Canadian astronaut who will travel to deep space as part of the Artemis 2 mission. Proud that we will be contributing to the future of the Lunar Gateway with the unique Canadian innovation, Canadarm3. Proud that Canada will design, build and operate a lunar utility vehicle to support operations on the lunar space. And proud of the 60-year plus of collaboration between NASA and the Canadian Space Agency, a partnership which is fueled by bold initiatives and scientific excellence. And most importantly, Canadians could not be more proud to share this moment with our American partners and friends which are here today in Houston. We would not be here today without the friendship and close partnership between our two nations. Because this is more than just about going back to the moon. This is about investing in the future. This is about possibilities. This is about seizing the opportunities of the space economy, from health to food security to climate change and much more. So as we embark together on this new space era, let's seize the moment. Let's be ambitious, and together let's inspire the young people watching us to reach for the stars. ਕੈਨੇਡੀਅਨ ਪੁਲਾੜ ਯਾਤਰੀ ਵੱਲੋਂ ਕੈਨੇਡਾ ਦਾ ਨਾਮ ਰੌਸ਼ਨ ਕੀਤਾ ਗਿਆ, ਜੋ ਕਿ ਹੁਣ ਚੰਨ ਦੀ ਪਰਿਕਰਮਾ ਕਰਨ ਵਾਸਤੇ ਜਾ ਰਹੇ ਨੇ। ਦੱਸ ਦਈਏ ਕਿ ਨਾਸਾ ਵੱਲੋਂ ਮੂਨ ਮਿਸ਼ਨ ਦਾ ਐਲਾਨ ਕੀਤਾ ਗਿਆ, ਜਿਸ ਵਿੱਚ ਕੈਨੇਡੀਅਨ ਪੁਲਾੜ ਯਾਤਰੀ ਦਾ ਵੀ ਨਾਮ ਸਾਹਮਣੇ ਆਇਆ। ਕੀ ਹੈ ਉਹਨਾਂ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ। ਜੈਰਮੀ ਹੈਂਸਨ ਹੋਣਗੇ ਹੁਣ ਚੰਦਰਮਾ ਦੀ ਪਰਿਕਰਮਾ ਕਰਨ ਵਾਲੇ ਪਹਿਲੇ ਕੈਨੇਡੀਅਨ ਪੁਲਾੜ ਯਾਤਰੀ। ਜੀ ਹਾਂ, ਇੱਕ ਚੰਗੀ ਖਬਰ ਸਾਹਮਣੇ ਆਈ ਹੈ, ਜਿੱਥੇ ਕੈਨੇਡਾ ਨੂੰ ਵੀ ਮੂਨ ਮਿਸ਼ਨ ਵਿੱਚ ਹਿੱਸਾ ਲੈਣ ਦਾ ਮੌਕਾ ਮਿਲ ਰਿਹਾ ਹੈ। 47 ਸਾਲ ਦੇ ਕੈਨੇਡੀਅਨ ਪੁਲਾੜ ਯਾਤਰੀ ਜੈਰਮੀ ਦਾ ਨਾਮ ਉਹਨਾਂ 4 ਪੁਲਾੜ ਯਾਤਰੀਆਂ ਵਿੱਚ ਸ਼ਾਮਿਲ ਹੈ, ਜੋ ਕਿ ਨਾਸਾ ਦੇ ਮਿਸ਼ਨ ਦਾ ਹਿੱਸਾ ਹੋਣਗੇ। ਬਾਕੀ 3 ਪੁਲਾੜ ਯਾਤਰੀ ਕ੍ਰਿਸਟਨ, ਵਿਕਟਰ ਅਤੇ ਰੀਡ ਹਨ। ਟੈਕਸਸ ਦੇ ਹਿਊਸਟਨ ਵਿਖੇ ਸਥਿਤ ਨਾਸਾ ਦੇ ਜੌਨਸਨ ਸਪੇਸ ਸੈਂਟਰ ਤੋਂ ਐਲਾਨ ਕੀਤਾ ਗਿਆ ਕਿ ਹੈਂਸਨ ਹੁਣ ਅਜਿਹੇ ਕੈਨੇਡੀਅਨ ਨੇ ਜੋ ਕਿ ਮਿਸ਼ਨ ਦੇ ਵਿੱਚ ਹਿੱਸਾ ਲੈਣਗੇ। ਇਸ ਦੀ ਹਰ ਪਾਸੇ ਤਾਰੀਫ ਵੀ ਹੋ ਰਹੀ ਹੈ। ਹੈਂਸਨ ਸਮੇਤ 4 ਕੈਨੇਡੀਅਨ ਪੁਲਾੜ ਯਾਤਰੀ, ਜਿਸ ਵਿੱਚ ਜੈਨੀਫਰ, ਜੋਸ਼ੂਆ ਅਤੇ ਡੇਵਿਡ ਸ਼ਾਮਿਲ ਹਨ, ਚੰਦਰਮਾ ਦੀ ਪਰਿਕਰਮਾ ਵਾਸਤੇ ਓਰੀਅਨ ਪੁਲਾੜ ਯਾਨ ਵਿੱਚ ਜਾਣ ਲਈ ਆਪਣੀ ਜਗ੍ਹਾ ਬਣਾਉਣ ਦੀ ਕੋਸ਼ਿਸ਼ ਵਿੱਚ ਹਨ। ਦੱਸ ਦਈਏ ਕਿ ਨਾਸਾ ਦੇ ਨਵੀਂ ਸਪੇਸ ਲਾਂਚ ਸਿਸਟਮ ਅਤੇ ਇਸ ਦੇ ਕ੍ਰੂ ਕੈਪਸੂਲ ਓਰੀਅਨ ਦਾ ਪਹਿਲਾ ਟੈਸਟ ਸੀ। ਬਿਨਾਂ ਚਾਲਕ ਦਲ ਦੇ ਇਹ ਚੰਦਰਮਾ ਦੀ ਪਰਿਕਰਮਾ ਦੇ 25 ਦਿਨ ਵਿੱਚ ਮਿਸ਼ਨ ਤੇ ਨਵੰਬਰ ਵਿੱਚ ਲਾਂਚ ਕੀਤਾ ਗਿਆ ਅਤੇ ਇਸ ਮਿਸ਼ਨ ਨੂੰ ਸਫਲ ਮੰਨਿਆ ਗਿਆ। ਪੁਲਾੜ ਯਾਤਰੀਆਂ ਨੂੰ ਚੰਦਰਮਾ ਦੀ ਸਤ੍ਹਾ ਤੇ ਫਿਰ ਤੋਂ ਉਤਾਰਨ ਦੇ ਸਿਲਸਿਲੇ ਵਿੱਚ ਨਾਸਾ ਦੇ ਮਿਸ਼ਨ ਦਾ ਅਗਲਾ ਕਦਮ ਹੈ। ਪੁਲਾੜ ਯਾਤਰੀ ਲੈਂਡਿੰਗ ਨਹੀਂ ਕਰਨਗੇ, ਸਗੋਂ ਉਹ ਓਰੀਅਨ ਪੁਲਾੜ ਯਾਨ ਵਿੱਚ 10 ਦਿਨ ਲਈ ਚੱਕਰ ਲਗਾਉਣਗੇ ਤੇ ਆਰਟੈਮਿਸ 3 ਦੀ ਤਿਆਰੀ ਵਾਸਤੇ ਮੁੱਖ ਹਿੱਸਿਆਂ ਦੀ ਜਾਂਚ ਕੀਤੀ ਜਾਵੇਗੀ, ਜੋ ਕਿ 1972 ਤੋਂ ਬਾਅਦ ਪਹਿਲੀ ਵਾਰ ਮਨੁੱਖ ਨੂੰ ਚੰਦਰਮਾ ਤੇ ਉਤਰਨ ਦਾ ਮਿਸ਼ਨ ਹੈ। ਇਹ ਮਿਸ਼ਨ 2025 ਵਿੱਚ ਸੰਭਵ ਹੋਣ ਦਾ ਅੰਦਾਜ਼ਾ ਲਗਾਇਆ ਜਾ ਰਿਹਾ ਹੈ। ਓਰੀਅਨ ਵਿੱਚ ਜਾਣ ਵਾਲੇ ਇਹ 4 ਪੁਲਾੜ ਯਾਤਰੀ ਹੁਣ ਤੱਕ ਦੇ ਪੁਲਾੜ ਵਿੱਚ ਸਭ ਤੋਂ ਵੱਧ ਦੂਰ ਤੱਕ ਜਾਣ ਵਾਲੇ ਪਹਿਲੇ ਯਾਤਰੀ ਹੋਣਗੇ। ਆਰਟੈਮਿਸ 1 ਦੇ ਨਾਲ ਓਰੀਅਨ ਨੇ ਧਰਤੀ ਤੋਂ
4,34,523 ਕਿਲੋਮੀਟਰ ਦੂਰ ਦਾ ਸਫ਼ਰ ਕੀਤਾ, ਜਦਕਿ ਅਪੋਲੋ 13 ਮਿਸ਼ਨ ਨੇ 4,01,71 ਕਿਲੋਮੀਟਰ ਦਾ ਪੈਂਡਾ ਤੈਅ ਕੀਤਾ। ਕੈਨੇਡਾ ਦੇ ਸਾਇੰਸ ਐਂਡ ਇੰਡਸਟਰੀ ਮਿਨਿਸਟਰ ਨੇ ਕਿਹਾ ਕਿ ਕੈਨੇਡਾ ਦੇ ਇਸ ਮਿਸ਼ਨ ਦਾ ਹਿੱਸਾ ਹੋਣ ਤੇ ਖੁਸ਼ੀ ਜ਼ਾਹਰ ਕੀਤੀ ਜਾ ਰਹੀ ਹੈ। ਪਾਰਕਿੰਗ ਲਾਟ ਦੇ ਵਿੱਚ ਗੋਲੀਆਂ ਚੱਲੀਆਂ, ਗੋਲੀ ਲੱਗਣ ਕਾਰਨ ਇੱਕ ਦੀ ਜਾਨ ਚਲੀ ਗਈ ਤੇ ਕੁਝ ਜ਼ਖਮੀ ਹੋਏ ਨੇ। ਜਿਸ ਦੀ ਜਾਨ ਗਈ ਉਸ ਨੂੰ ਮੌਕੇ ਵਾਲੀ ਥਾਂ ਦੇ ਉੱਪਰ ਹੀ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਅਮਰੀਕਾ ਦੇ ਇੱਕ ਹਿੱਸੇ ਤੋਂ ਗੋਲੀਆਂ ਚੱਲਣ ਦੀ ਖਬਰ ਸਾਹਮਣੇ ਆਈ ਹੈ, ਜਿੱਥੇ ਹੁੱਕਾ ਲਾਉਂਜ ਦੇ ਬਾਹਰ ਗੋਲੀਬਾਰੀ ਹੋਈ ਹੈ। ਗੋਲੀਬਾਰੀ ਦੇ ਇਸ ਮਾਮਲੇ ਵਿੱਚ ਇੱਕ ਵਿਅਕਤੀ ਦੀ ਜਾਨ ਚਲੀ ਗਈ ਤੇ 4 ਜ਼ਖਮੀ ਦੱਸੇ ਜਾ ਰਹੇ ਨੇ। ਜੀ ਹਾਂ, ਅਮਰੀਕਾ ਦੇ ਉੱਤਰੀ ਕੈਰੋਲੀਨਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਹੈ ਜਿੱਥੇ ਹੁੱਕਾ ਲਾਉਂਜ ਦੀ ਪਾਰਕਿੰਗ ਵਿੱਚ ਗੋਲੀਆਂ ਚੱਲੀਆਂ। ਇੱਕ ਵਿਅਕਤੀ ਦੀ ਗੋਲੀ ਲੱਗਣ ਕਾਰਨ ਜਾਨ ਚਲੀ ਗਈ ਤੇ 4 ਜਾਣੇ ਜ਼ਖਮੀ ਦੱਸੇ ਗਏ ਨੇ। ਅਧਿਕਾਰੀਆਂ ਵੱਲੋਂ ਇਸ ਮਾਮਲੇ ਦੇ ਸੰਬੰਧ ਵਿੱਚ ਹੁਣ ਤੱਕ ਦੀ ਅਪਡੇਟ ਜਾਰੀ ਕੀਤੀ ਗਈ ਹੈ, ਜਿੱਥੇ ਉਹਨਾਂ ਨੇ ਦੱਸਿਆ ਕਿ ਵਿਅਕਤੀ ਦੀ ਮੌਕੇ ਵਾਲੀ ਥਾਂ ਦੇ ਉੱਪਰ ਹੀ ਮੌਤ ਹੋ ਗਈ ਤੇ 4 ਜਿਹੜੇ ਜ਼ਖਮੀ ਹੋਏ ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਇਹਨਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਅਤੇ 3 ਮਾਮੂਲੀ ਜ਼ਖਮੀ ਦੱਸੇ ਜਾ ਰਹੇ ਨੇ। ਪੁਲਿਸ ਅਧਿਕਾਰੀਆਂ ਨੂੰ ਪਤਾ ਚੱਲਿਆ ਕਿ ਲਾਉਂਜ ਦੇ ਅੰਦਰ ਹੋਏ ਝਗੜੇ ਕਾਰਨ ਪਾਰਕਿੰਗ ਲਾਟ ਦੇ ਵਿੱਚ ਗੋਲੀਆਂ ਚੱਲੀਆਂ। ਫਿਲਹਾਲ ਪੀੜਤਾਂ ਦੀ ਪਹਿਚਾਣ ਅਜੇ ਤੱਕ ਜਨਤਕ ਨਹੀਂ ਕੀਤੀ ਗਈ ਤੇ ਨਾ ਹੀ ਉਹਨਾਂ ਬਾਰੇ ਕੋਈ ਹੋਰ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਫੀਸਰਸ ਦਾ ਕਹਿਣਾ ਹੈ ਕਿ ਉਹ ਮਾਮਲੇ ਦੀ ਵਧੇਰੇ ਜਾਂਚ ਪੜਤਾਲ ਕਰ ਰਹੇ ਨੇ, ਜਿਸ ਤੋਂ ਬਾਅਦ ਅਗਲੀ ਅਪਡੇਟ ਜਾਰੀ ਕੀਤੀ ਜਾਵੇਗੀ। ਫਿਲਹਾਲ ਉਹਨਾਂ ਵੱਲੋਂ ਇਹਨਾਂ तमाम ਗੱਲਾਂ ਦਾ ਜ਼ਿਕਰ ਕੀਤਾ ਗਿਆ। ਅਮਰੀਕਾ ਤੋਂ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਭਾਰਤੀ ਨਾਲ ਹਾਦਸਾ ਵਾਪਰਿਆ। ਹਾਦਸੇ ਕਾਰਨ ਉਸ ਦੀ ਜਾਨ ਚਲੀ ਗਈ। ਅਧਿਕਾਰੀ ਮਾਮਲੇ ਦੀ ਜਾਂਚ ਕਰ ਰਹੇ ਨੇ। ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਆਂਧਰ ਪ੍ਰਦੇਸ਼ ਦੇ ਨਾਲ ਜੁੜਿਆ ਹੋਇਆ ਹੈ। ਅਮਰੀਕਾ ਤੋਂ ਭਾਰਤੀ ਭਾਈਚਾਰੇ ਦੇ ਨਾਲ ਜੁੜੀ ਹੋਈ ਇੱਕ ਖਬਰ ਸਾਹਮਣੇ ਆਈ, ਜਿੱਥੇ ਭਾਰਤੀ ਮੂਲ ਦੇ ਵਿਅਕਤੀ ਦੀ ਬੱਸ ਨਾਲ ਟੱਕਰ ਲੱਗਣ ਕਾਰਨ ਜਾਨ ਚਲੀ ਗਈ। ਇਹ ਮੰਦਭਾਗੀ ਖਬਰ ਸਾਹਮਣੇ ਆਉਣ ਤੋਂ ਬਾਅਦ ਭਾਰਤੀ ਭਾਈਚਾਰੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਅਧਿਕਾਰੀਆਂ ਵੱਲੋਂ ਇਸ ਮਾਮਲੇ ਦੇ ਸੰਬੰਧ ਵਿੱਚ ਜੋ ਅਪਡੇਟ ਜਾਰੀ ਕੀਤੀ ਗਈ, ਉੱਥੇ ਦੱਸਿਆ ਗਿਆ ਕਿ ਘਟਨਾ ਮਾਸਾਚੂਸੇਟ ਰਾਜ ਦੇ ਨਾਲ ਜੁੜੀ ਹੋਈ ਹੈ, ਜਿੱਥੇ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਬੱਸ ਦੀ ਲਪੇਟ ਵਿੱਚ ਆਉਣ ਕਾਰਨ ਆਂਧਰ ਪ੍ਰਦੇਸ਼ ਦੇ ਨਾਲ ਜੁੜੇ ਹੋਏ ਇੱਕ ਵਿਅਕਤੀ ਦੀ ਜਾਨ ਚਲੀ ਗਈ। ਇਸ ਵਿਅਕਤੀ ਦੀ ਉਮਰ 47 ਸਾਲ ਦੇ ਕਰੀਬ ਦੱਸੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮੌਕੇ ਵਾਲੀ ਥਾਂ ਦੇ ਉੱਪਰ ਹੀ ਇਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ। ਮਾਸਾਚੂਸੇਟ ਪੁਲਿਸ ਵੱਲੋਂ ਇਸ ਬਾਰੇ ਹੋਰ ਵੀ ਅਪਡੇਟ ਜਾਰੀ ਕਰਦਿਆਂ ਦੱਸਿਆ ਗਿਆ ਕਿ ਪਿਛਲੇ ਹਫ਼ਤੇ ਟਰਮੀਨਲ B ਦੇ ਕਰਬ ਨੇੜੇ ਆਪਣੀ ਕਾਰ ਦੇ ਬਾਹਰ ਇਹ ਵਿਅਕਤੀ ਖੜਾ ਸੀ ਜਦੋਂ ਇੱਕ ਟਰਾਂਸਪੋਰਟੇਸ਼ਨ ਮੋਟਰ ਕੋਚ ਨੇ ਉਸ ਨੂੰ ਟੱਕਰ ਮਾਰੀ ਤੇ ਉਸ ਨੂੰ SUV ਦੀ ਡਰਾਈਵਰ ਸਾਈਡ ਸਮੇਤ ਖਿੱਚ ਲਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਸ ਮਾਮਲੇ ਦੀ ਹੁਣ ਵਧੇਰੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫਿਲਹਾਲ ਉਹਨਾਂ ਵੱਲੋਂ ਇਸ ਵਿਅਕਤੀ ਦਾ ਨਾਮ ਨਹੀਂ ਦੱਸਿਆ ਗਿਆ। ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਨਜ਼ਰ ਮਾਰਦੇ ਹਾਂ ਹੈਡਲਾਈਨਸ ਤੇ। ਇਸ ਵਾਰ ਹੋਵੇਗੀ ਸਰੀ ਵਿੱਚ ਖਾਲਸਾ ਪਰੇਡ। ਕੈਨੇਡਾ ਵਿੱਚ ਸ਼ੁਰੂ ਹੋਇਆ ਸਿੱਖ ਹੈਰੀਟੇਜ ਮੰਥ। ਕੈਨੇਡਾ ਨੂੰ ਮਿਲ ਸਕਦਾ ਹੈ ਚੰਦ ਤੇ ਜਾਣ ਦਾ ਮੌਕਾ। ਪ੍ਰਧਾਨ ਮੰਤਰੀ ਨੇ ਸਾਂਝੀ ਕੀਤੀ ਇਸ ਦੀ ਜਾਣਕਾਰੀ। ਹੈਲਥ ਵਰਕਰਾਂ ਬਾਰੇ NDP ਦਾ ਬਿਆਨ। ਮੈਂਬਰ ਪਾਰਲੀਮੈਂਟ ਨੇ ਰੱਖਿਆ ਆਪਣਾ ਪੱਖ। ਟਰੂਡੋ ਨੇ ਸਾਂਝੀ ਕੀਤੀ ਚੰਗੀ ਖਬਰ। ਗ੍ਰੋਸਰੀ ਬਾਰੇ ਦੱਸੀ ਗੱਲ। ਖਬਰਾਂ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਸੰਘੇੜਾ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।